हाँ जी बेटा, तुम बोलना ना नहीं किसी ने। ठीक है जी। सेकंड चैप्टर है था डॉक्यूमेंट कल कितना सीखा, मेरिट्स एंड डीमेरिट्स ऑफ कंप्यूटर। उसी चैप्टर नु कंटिन्यू करते हुए हुन आपा कर रहे हैं हिस्ट्री ऑफ कंप्यूटर। कंप्यूटर का इतिहास की है गया, किस तरह कंप्यूटर जेड़े ने एग्जिस्टेंस दे विच आए। अज के टाइम दे विच आपा कहने हां कि जेड़ा कंप्यूटर इंडस्ट्री है ओदी जेड़ी डेवलपमेंट है बहुत तेजी दे नाल होया है गया। क्यों? क्योंकि इस दे नाल जेड़ी स्पीड है हर एक चीज दी इंक्रीज होगी, रेट जेड़े ने कंप्यूटर्स दे फॉल हो गए, मतलब घट गए, रिलायबिलिटी भरोसा जेड़ा है गया वध गया। ते जिस दे नाल जदों ये सारियां चीजां जेड़ियां ने वधिया होण लग गईयां तां जेड़ी कॉस्ट है लागत है ओहो घट होण लग गई। कंप्यूटर दे विच जेड़ियां ये जेड़ी डेवलपमेंट सी अलग-अलग जेड़े आपां कहिंदे ना स्टेजेस दे विच होया। सब तो पहला जेड़ी स्टेज आई सीगी ओह सीगी 1945 तो लेके 1956 दे विच। मतलब जेड़ी पहली स्टेज सीगी 45 तो 56 तक दी सीगी फर्स्ट स्टेज दी, जिस दे विच इन्हां नूं आपां अर्ली कंप्यूटर मुढ़ले कंप्यूटर जिस नूं आपां कहिंदे सीगे। इस दे विच वैक्यूम ट्यूब जिहड़ियां ने, वैक्यूम मीन जिन्हां दे विच हवा भरी जांदी है, ओह ट्यूब्स जिहड़ियां ने यूज कीतियां जांदियां सी इन्हां कंप्यूटर दे विच। जिहड़े बाइनरी डाटा केड़े हुंदे ने, जिहड़े 0 ते 9 नौ दो नंबर ते बेस हुंदे ने 0 ते 9 दे उत्ते, इन्हां दे विच जिहड़ा है बाइनरी डाटा नूं स्टोर यूज कीता जांदा सीगा। बाइनरी डाटा नूं स्टोर करन दे लई कैपेसिटर्स कैपेसिटर जिहदे विच हुंदे सीगे ओह यूज कीते जांदे सी। यानी कि इनपुट डाटे नूं इनपुट या आउटपुट भेजण दे लई या जिहड़ा है रिजल्ट प्राप्त करन दे लई आपां पंच कार्ड यूज करदे सीगे। सब तो पहला जेड़ा है कंप्यूटर कंपनी IBM सीगी, जिसने 1940 दे विच जेड़ा है प्लगिंग वाला जेड़ा है प्लग लगाने वाला मॉड्यूल नू चेंज किया। यानी कि सब तो पहला जेड़ा कंप्यूटर IBM कंपनी ने IBM 650 बनाया, जिसका जेड़ा साइज सीगा वो मिडल मतलब कि मीडियोकर जा सीगा। और इस नू आपां अपनिया व्यापारिक यानी कि जड़ियां आप कह सकते हैं कि बिजनेस दियां ते साइंटिफिक मीन्स विज्ञानिक जरूरतों नू पूरा करने दे लई इसनू वरतदे सीगे। सब तो ज्यादा जेड़ा आप कह सकते हैं कि जेड़ा तेज गति वाला फास्ट स्पीड वाला पहली स्टेज दे विच जेड़ा कंप्यूटर आया सी ओह सीगा इनायक। इनायक जेड़ा सीगा कंप्यूटर, इनायक मीन्स इलेक्ट्रॉनिक न्यूमेरिकल इंटीग्रेटर एंड कैलकुलेटर। ये तुहानू इसकी शॉर्ट फॉर्म भी आ सकती है, फुल फॉर्म लिखण नू आ सकती है भी इनायक की फुल फॉर्म की है, इलेक्ट्रॉनिक न्यूमेरिकल इंटीग्रेटर एंड कैलकुलेटर। ये कंप्यूटर आया सीगा जिसका जेड़ा भार है वेट सीगा 50 टन के करीब सीगा। और इस कंप्यूटर नू रखण दे लई घट तो घट सानू दो कमरे जगह दित्तियां जांदियां किया जाने वाली जड़ियां जड़ियां या पर डाटा कोई इनपुट करना है वो जड़ियां नहीं मशीन लैंग्वेज कड़ी सी जड़ी बाइनरी नंबर दो से चल गया 0 ते 9 वो ही ये नू समझ आती हैं सी वो भी विच ही ऐसे नू इंस्ट्रक्शन से इसलिए मेन विशेषता वाली चीज़ सी कि एडियन के फीचर्स सी कि ये वट्टे आकार का हुंदा सीगा, कट इसकी स्टोरेज कैपेसिटी सीगी, इसकी भी जड़ी वॉर्म सीगी हीट सीगी वो बहुत ज्यादा जड़ी है ये कंप्यूटर हीट बहुत ज्यादा प्रोड्यूस करते सीगे। जो आप चलाते सीगे तो ये विचों हीट बहुत ज्यादा प्रोड्यूस होंगी सी और इन्हें कॉन्स्टेंटली मेंटेनेंस ते एस डी जड़ी है कम करने की गति बहुत जड़ी स्पीड है बड़ी स्लो प्रोसेस है सी। इसलिए जड़ा है इन्हें कमियां करके उस बाद सेकेंड स्टेज दे कंप्यूटर आए जेडे कि 1956 तो लैके 1963 दे विच, इन्हां दे विच की ट्रांजिस्टर यूज कीते जांदे सीगे। इहदा जेडी सेकेंड स्टेज पहले स्टेज दे विच सी कि वैक्यूम ट्यूब, दूसरी स्टेज दे विच आ गए ट्रांजिस्टर। यानी कि फर्स्ट स्टेज दे विच जेडी वैक्यूम ट्यूब सीगी उहदे विच की कमियां सी कि इस दे नाल हीट प्रोड्यूस हुंदी सी, इस दे विच जेडे रिजल्ट सी ओह रिलायबल नहीं सी।
मेरे घर के नहीं अंदर आया दूसरी पीढ़ी के बीच वैक्यूम ट्यूब ट्रांजिस्टर यूज किए जान लगे ट्रांजिस्टर जड़े ने वैक्यूम ट्यूब तो गर्मी घट पैदा करते और इस डिस्क्रीट ट्रांजिस्टर सर्किट बोर्ड दे विच लगाया जाता है नाम है डिस्क्रीट ट्रांजिस्टर सर्किट बोर्ड दे विच लगाया जाता सी IBM ਜਿਹੜੇ ਉਹਦੇ ਜੇ ਪਹਿਲੀ ਜਿਹੜੀ ਸਟੇਜ ਸੀ ਉਹਦੇ ਵਿੱਚ ਆਏ ਸੀ IBM 650 ਸੈਕਿੰਡ ਸਟੇਜ ਦੇ ਵਿੱਚ ਜਿਹੜੇ ਕੰਪਿਊਟਰ ਆਏ ਉਹ ਸੀਗੇ IBM 7090 7090 ਜਿਹੜੀ ਸੀਰੀਜ਼ ਵਾਲੇ ਕੰਪਿਊਟਰ ਆਏ ਇਸ ਦੇ ਵਿੱਚ ਇਸ ਸਟੇਜ ਦੇ ਵਿੱਚ ਕੀ ਸੀਗਾ ਕਿ ਇੱਕ ਕੰਪਿਊਟਰ ਨੂੰ ਦੂਜੇ ਕੰਪਿਊਟਰ ਦੇ ਨਾਲ ਜੋੜ ਕੇ ਕਮਿਊਨੀਕੇਸ਼ਨ ਕੀਤੀ ਜਾ ਸਕਦੀ ਸੀ ਪਰ ਕੀ ਸੀਗਾ ਕਿ ਇਸ ਦੀ ਜਿਹੜੀ ਪ੍ਰੋਸੈਸਿੰਗ ਕੈਲਕੂਲੇਸ਼ਨ ਕਰਨ ਦੀ ਸਪੀਡ ਸੀਗੀ ਉਹ ਬਹੁਤ ਜ਼ਿਆਦਾ ਘੱਟ ਸੀਗੀ ਇਸ ਵਿੱਚ ਜਿਹੜਾ ਹੈ ਮਸ਼ੀਨ ਲੈਂਗੁਏਜ ਦੀ ਜਗ੍ਹਾ ਤੇ ਅਸੈਂਬਲੀ ਲੈਂਗੁਏਜ ਨੂੰ ਯੂਜ਼ ਕੀਤਾ ਜਾਣ ਲੱਗ ਗਿਆ ਤੇ ਬਾਇਨਰੀ ਕੋਡ ਦੀ ਥਾਂ ਤੇ ਪ੍ਰੋਸੈਸਿੰਗ ਕੋਡ ਨੂੰ ਯੂਜ਼ ਕੀਤਾ ਜਾਣ ਲੱਗ ਗਿਆ ਔਰ ਜਿਹੜਾ ਹੈ ਇਸ ਜਿਹੜੇ ਹੈ ਸਟੇਜ ਦੇ ਜਿਹੜੇ ਮੇਨ ਕੰਪਿਊਟਰ ਸੀਗਾ ਉਹ ਸੀਗਾ ਜਿਵੇਂ ਉਹਦੇ 'ਚ ਇਨਾਇਤ ਸੀਗਾ ਇਹਦੇ 'ਚ ਹੈਗਾ ਯੂਨੀਬੈਕ ਯੂਨੀਵੈਕ ਯੂਨੀਵਰਸਲ ਆਟੋਮੈਟਿਕ ਕੰਪਿਊਟਰ ਇਸ ਦੀ ਜਿਹੜੇ ਵਿਸ਼ੇਸ਼ਤਾ ਫੀਚਰਸ ਕੀ ਸੀਗੇ ਕਿ ਇਸ ਦੀ ਜਿਹੜੀ ਇੰਟਰਨਲ ਜਿਹੜੀ ਸਟੋਰੇਜ ਕਪੈਸਿਟੀ ਸੀਗੀ ਅੰਦਰੂਨੀ ਜਿਹੜੀ ਸਟੋਰ ਕਰਨ ਦੀ ਸਮਰੱਥਾ ਸੀਗੀ ਉਹ ਵੱਧ ਗਈ ਸੀਗੀ ਦੂਸਰਾ ਇਸ ਨੂੰ ਰੱਖਣ ਦੇ ਲਈ ਸਾਨੂੰ ਏਸੀ ਇਨਵਾਇਰਮੈਂਟ ਦੀ ਲੋੜ ਪੈਣ ਲੱਗ ਗਈ ਇਸ ਦਾ ਸਾਈਜ਼ ਜਿਹੜਾ ਹੈਗਾ ਛੋਟਾ ਸੀਗਾ ਪਹਿਲੇ ਵਾਲਿਆਂ ਨੂੰ ਜਿਹੜੇ ਪ੍ਰੋਸੈਸਰ ਲੱਗੇ ਹੋਏ ਸੀਗੇ 53 ਬੇਟਾ ਤੁਸੀਂ ਆਪਣਾ ਜਿਹੜਾ ਮਾਈਕ ਹੈ ਮਿਊਟ ਰੱਖੋ ਤਾਕਿ ਤੁਹਾਨੂੰ ਜਿਹੜੀ ਮੈਨੂੰ ਪਿਛਲੀ ਆਵਾਜ਼ ਨਾ ਸੁਣਾਈ ਦੇਵੇ ਉਹ ਸਾਰੀ ਰਿਕਾਰਡਿੰਗ ਹੁੰਦੀ ਹੈ ਵਿੱਚ ਠੀਕ ਹੈ ਠੀਕ ਹੈ ਘੱਟ ਇਹ ਜਿਹੜੇ ਕੰਪਿਊਟਰ ਸੀਗੇ ਘੱਟ ਗਰਮੀ ਪ੍ਰੋਡਿਊਸ ਕਰਦੇ ਸੀਗੇ ਤੇਜ਼ ਇਹਨਾਂ ਦੀ ਜਿਹੜੀ ਸਪੀਡ ਸੀਗੀ ਤੇਜ਼ ਸੀਗੀ ਔਰ ਇਹਨਾਂ ਕੰਪਿਊਟਰਸ ਨੂੰ ਸਟੋਰੇਜ ਦੇ ਲਈ ਯੂਜ਼ ਕੀਤਾ ਜਾਂਦਾ ਸੀਗਾ ਨੈਕਸਟ ਸਾਡਾ ਥਰਡ ਸਟੇਜ ਦਾ ਕੰਪਿਊਟਰ ਆ ਗਿਆ 1964 ਦੇ ਵਿੱਚ ਜਿਹੜਾ ਕਿ 1971 ਤੱਕ ਰਿਹਾ ਇਹਨਾਂ ਦੇ ਵਿੱਚ ਕੀ ਸੀ ਉਹਦੇ 'ਚ ਟਰਾਂਜਿਸਟਰ ਯੂਜ਼ ਕੀਤੇ ਜਾਂਦੇ ਸੀ ਸੈਕਿੰਡ ਸਟੇਜ 'ਤੇ ਪਹਿਲੀ ਦੇ ਵਿੱਚ ਵੈਕਿਊਮ ਟਿਊਬ ਦੂਸਰੇ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਟਰਾਂਜਿਸਟਰ ਤੀਸਰੇ ਦੇ ਵਿੱਚ ਆਪਾਂ ਨੇ ਜਿਹੜੀ ਯੂਜ਼ ਕੀਤੀ ਉਹ ਸੀ ਇੰਟੀਗ੍ਰੇਟਿਡ ਸਰਕਿਟ ICs ਜਿਹਨਾਂ ਨੂੰ ਕਹਿੰਦੇ ਹਾਂ ਆਪਾਂ ਕੰਪਿਊਟਰ ਦੀ ਆਪਾਂ ਕਹਿੰਦੇ ਹਾਂ ਡਿਵੈਲਪਮੈਂਟ ਦੇ ਵਿੱਚ ਕੰਪਿਊਟਰ ਦੇ ਵਿੱਚ ਉਸ ਸਮੇਂ ਜਿਹੜੀ ਹੈ ਰੈਵੋਲਿਊਸ਼ਨ ਆਈ ਜਦੋਂ ਕਿ ਸਿਲੀਕੋਨ ਚਿਪਸ ਅਤੇ ਇੰਟੀਗ੍ਰੇਟਿਡ ਸਰਕਿਟ ਜਿਹੜੇ ਨੇ ਫੋਨ ਦੇ ਵਿੱਚ ਆਏ IBM 36091 ਬਲਮ ਇੱਕ ਐਸਾ ਮੋਡਿਊਲ ਸੀਗਾ ਜਿਹਦੇ ਵਿੱਚ ਸਿਲੀਕੋਨ ਦੀਆਂ ਕਈ ਪਰਤਾਂ ਜਿਹਨੂੰ ਦੇ ਨਾਲ ਇਹ ਤਿਆਰ ਕੀਤਾ ਜਾਂਦਾ ਸੀਗਾ ਇਸ ਦੇ ਵਿੱਚ ਕੀ ਸੀਗਾ ਕਿ ਹਰ ਚਿਪ ਦੇ ਉੱਤੇ ਜਿਹੜੇ ਉਹ ਤਾਂ ਸਰ ਅਲੱਗ ਅਲੱਗ ਚਿਪ ਜਿਹੜਾ ਸੈਕਿੰਡ ਸਟੇਜ ਸੀਗੀ ਉਸਦੇ ਵਿੱਚ ਕੀ ਸੀ ਕਿ ਅਲੱਗ ਅਲੱਗ ਸਟੇਜ ਦੇ ਉੱਤੇ ਕੰਪਿਊਟਰ ਟਰਾਂਜਿਸਟਰ ਲਗਾਏ ਜਾਂਦੇ ਸੀ ਇਸ ਦੇ ਵਿੱਚ ਕੀ ਸੀਗਾ ਕਿ ਇੱਕ ਚਿਪ ਦੇ ਉੱਤੇ ਹੀ 20 ਤੋਂ ਵੱਧ ਜਿਹੜੇ ਟਰਾਂਜਿਸਟਰ ਹੈ ਉਹ ਆਪਾਂ ਲਗਾ ਦਿੰਦੇ ਸੀਗੇ ਜਿਹੜੇ ਕਿ ਕਈ ਜਿਹੜੇ ਮਿਲੀਅਨ ਫੈਕਟਰਸ ਨੂੰ ਇਕੱਠਾ ਕਰਕੇ ਪ੍ਰੈਜੈਂਟ ਕਰਦੇ ਸੀ ਇਸ ਤਰ੍ਹਾਂ ਇਹਨਾਂ ਦੇ ਮਾਈਕਰੋ ਪ੍ਰੋਸੈਸਰ ਦੇ ਜਿਹੜੇ ਸਾਈਜ਼ ਨੇ ਛੋਟੇ ਹੁੰਦੇ ਸੀ ਘੱਟ ਲਾਗਤ ਦੇ ਹੁੰਦੇ ਸੀ ਸਪੀਡ ਵਾਲੇ ਹੁੰਦੇ ਸੀਗੇ ਔਰ ਇਹਨਾਂ ਦੁਆਰਾ ਹੀ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਪੀਸੀ ਜਿਹੜੇ ਤੁਹਾਡੇ ਪਰਸਨਲ ਕੰਪਿਊਟਰ ਜਿਹੜੇ ਤੁਹਾਡੇ ਹੋਮ ਦੇ ਵਿੱਚ ਆਏ ਥਰਡ ਸਟੇਜ ਦੇ ਵਿੱਚ ਜਿਹੜਾ ਹੈ ਤੁਹਾਡੇ ਜਿਹੜੇ ਪੀਸੀਜ਼ ਨੇ ਉਹ ਆਉਣੇ ਸ਼ੁਰੂ ਹੋ ਗਏ ਉਸ ਵੀ ਇਹਨਾਂ ਦੇ ਵਿੱਚ ਜਿਹੜੇ ਥਰਡ ਸਟੇਜ ਦੇ ਕੰਪਿਊਟਰ ਸੀਗੇ ਉਹ ਆਏ ਤੁਹਾਡੇ DEC 10
ਸਟਾਰ 100 ਪੀਡੀਪੀ 11 ਤੇ ਜਿਹੜੇ ਮੇਨਲੀ ਜਿਹੜੇ ਆਪਾਂ ਅੱਜ ਕੱਲ ਪੀਸੀਸ ਯੂਜ਼ ਕਰਦੇ ਹਾਂ ਉਹ ਸਾਡੀ 3rd ਜਨਰੇਸ਼ਨ ਦੀ ਐਗਜ਼ਿਸਟੈਂਸ ਹੀ ਮੰਨੀ ਜਾਂਦੀ ਹੈ ਤੇ ਇਹਨਾਂ ਦੇ ਫੀਚਰ ਕੀ ਸੀਗੇ ਕਿ ਇਹਨਾਂ ਦੀ ਮੈਮਰੀ ਬਹੁਤ ਜ਼ਿਆਦਾ ਸੀਗੀ ਸਾਈਜ਼ ਇਹਨਾਂ ਦਾ ਛੋਟਾ ਸੀਗਾ ਸੈਮੀ ਕੰਡਕਟਰ ਮੈਮਰੀ ਸੀਗੀਆਂ ਇਹਦੇ ਵਿੱਚ ਜਿਹੜੀਆਂ ਕਿ ਬਹੁਤ ਛੋਟੀਆਂ ਤੇ ਸਸਤੀਆਂ ਆਪਾਂ ਨੂੰ ਮਿਲ ਜਾਂਦੀਆਂ ਸੀ ਇਸਦੇ ਇਨਪੁੱਟ ਜਿਹੜੇ ਡਾਟੇ ਨੂੰ ਇਨਪੁੱਟ ਕਰਨ ਵਾਲੇ ਤੇ ਆਊਟਪੁੱਟ ਕਰਨ ਵਾਲੀਆਂ ਜਿਹੜੀਆਂ ਡਿਵਾਈਸਿਸ ਸੀਗੀਆਂ ਉਹ ਇਹਦੇ ਵਿੱਚ ਯੂਜ਼ ਕਰਨ ਵਾਲੀਆਂ ਬਹੁਤ ਜ਼ਿਆਦਾ ਡਿਵੈਲਪ ਸੀਗੀਆਂ ਘੱਟ ਖਰਚੀਲੇ ਸੀਗੇ ਇਹ ਜ਼ਿਆਦਾ ਸਪੀਡ ਵਾਲੇ ਸੀ ਤੇ ਇਹਨਾਂ ਦੇ ਜਿਹੜੇ ਇਹਨਾਂ ਤੋਂ ਡਾਟਾ ਆਪਾਂ ਨੂੰ ਮਿਲਦਾ ਸੀ ਉਹ ਬਹੁਤ ਜ਼ਿਆਦਾ ਰਿਲਾਇਬਲ ਹੁੰਦਾ ਸੀ ਉਸ ਤੋਂ ਬਾਅਦ ਔਰ ਇਹਦੇ ਵਿੱਚ ਆਪਾਂ ਹਾਈ ਲੈਵਲ ਲੈਂਗੁਏਜਿਸ ਜਿਹੜੀਆਂ ਨੇ ਯੂਜ਼ ਕਰਦੇ ਸੀਗੇ ਠੀਕ ਹੈ ਉਸ ਤੋਂ ਬਾਅਦ ਤੁਹਾਡਾ ਆਇਆ 4th ਜਨਰੇਸ਼ਨ ਇੱਕ ਮਿੰਟ ਹਾਂਜੀ ਉਸ ਤੋਂ ਬਾਅਦ ਆਇਆ ਤੁਹਾਡਾ 4th ਜਨਰੇਸ਼ਨ ਕੰਪਿਊਟਰ 4th ਜਨਰੇਸ਼ਨ ਕੰਪਿਊਟਰ ਦੇ ਵਿੱਚ ਆਈ ਜਿਹੜੇ 1975 ਤੋਂ ਆਏ 1989 ਤੱਕ ਠੀਕ ਹੈ ਇਸ ਦੇ ਵਿੱਚ ਕੀ ਸੀਗਾ ਕਿ ਇਸ ਆਪਾਂ ਕਹਿ ਸਕਦੇ ਹਾਂ ਕਿ ਇਸ ਸਟੇਜ ਦੇ ਵਿੱਚ ICs ਦੀ ਥਾਂ ਤੇ ਲਾਰਜ ਸਕੇਲ ICs ਯੂਜ਼ ਕੀਤੇ ਜਾਣ ਲੱਗੇ ਇਸ ਵਿੱਚ ਜਿਹੜੇ ਨੇ ਕਈ ਤੱਤਾਂ ਨੂੰ ਯਾਨੀ ਕਿ ਜਿਹੜੇ ਕਈ ਫੈਕਟਰਸ ਨੇ ਉਹਨਾਂ ਨੂੰ ਇੱਕ ICs ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਂਦਾ ਸੀ ਔਰ ਇਹਨਾਂ ICs ਦਾ ਸਾਈਜ਼ ਜਿਹੜਾ ਹੈ ਬਹੁਤ ਜ਼ਿਆਦਾ ਛੋਟਾ ਹੁੰਦਾ ਸੀਗਾ 1978 ਦੇ ਵਿੱਚ ਸਭ ਤੋਂ ਪਹਿਲਾਂ ਵੈਰੀ ਲਾਰਜ ਸਕੇਲ ਇੰਟੀਗ੍ਰੇਸ਼ਨ ਦੀ ਖੋਜ ਕੀਤੀ ਗਈ ਹੈਲੋ ਸੌਰੀ ਫਿਫਥ ਜਨਰੇਸ਼ਨ ਕੰਪਿਊਟਰ ਜਿਹੜੇ ਕਿ ਆਪਾਂ ਅੱਜ ਵਰਤਦੇ ਹਾਂ ਜਾਂ ਭਵਿੱਖ ਵਿੱਚ ਵਰਤਾਂਗੇ ਜਿਹੜੀਆਂ ਫੋਰਥ ਜਨਰੇਸ਼ਨ ਕੰਪਿਊਟਰ ਦੇ ਵਿੱਚ ਜਿਹੜੀਆਂ ਕਮੀਆਂ ਸੀਗੀਆਂ ਕੀ ਸੀਗਾ ਕਿ ਜਿਹੜੇ ਫੋਰਥ ਜਿਹੜੇ ਜਨਰੇਸ਼ਨ ਦੇ ਕੰਪਿਊਟਰ ਸੀ ਉਹਨਾਂ ਦੇ ਵਿੱਚ ਆਪਣੀ ਕੋਈ ਇੰਟੈਲੀਜੈਂਸੀ ਨਹੀਂ ਸੀ ਉਹਨਾਂ ਦੇ ਵਿੱਚ ਆਪਣੀ ਸੋਚਣ ਦੀ ਸ਼ਕਤੀ ਨਹੀਂ ਸੀ ਜਿਸ ਕਾਰਨ ਜਿਹੜਾ ਹੈ ਕਿ ਤੁਹਾਡੇ ਫਿਫਥ ਜਨਰੇਸ਼ਨ ਦੇ ਕੰਪਿਊਟਰ ਐਗਜ਼ਿਸਟੈਂਸ ਦੇ ਵਿੱਚ ਆਏ ਇਸ ਕੰਪਿਊਟਰ ਦੇ ਵਿੱਚ ਕੀ ਸੀਗਾ ਕਿ ਜਿਹੜੀ ਹੈ ਆਰਟੀਫਿਸ਼ੀਅਲ ਮੈਮਰੀ ਨੂੰ ਯੂਜ਼ ਕੀਤਾ ਗਿਆ ਆਰਟੀਫਿਸ਼ੀਅਲ ਮੀਨਸ ਬਨਾਵਟੀ ਜਿਹੜੀ ਮੈਮਰੀ ਸੀ ਉਸਨੂੰ ਯੂਜ਼ ਕੀਤਾ ਗਿਆ ਜਿਵੇਂ ਕਿ ਆਪਾਂ ਕਰਦੇ ਹਾਂ ਕਿ ਆਵਾਜ਼ ਦੇ ਨਾਲ ਪਹਿਚਾਨਣਾ ਫੇਸ ਦੇ ਨਾਲ ਪਹਿਚਾਨਣਾ ਯਾਨੀ ਕਿ ਇਸ ਇਹਨਾਂ ਕੰਪਿਊਟਰ ਦੇ ਵਿੱਚ ਇਹ ਵਿਸ਼ੇਸ਼ ਜਿਹੜੀ ਹੈ ਵਿਸ਼ੇਸ਼ਤਾ ਸੀਗੀ ਕਿ ਕਿਸੇ ਵੀ ਜਿਹੜਾ ਹੈ ਵੋਇਸ ਦੇ ਨਾਲ ਕਿਸੇ ਦੀ ਵੀ ਜਿਹੜੀ ਆਪਾਂ ਨੇ ਐਪ ਲਗਾਈ ਹੁੰਦੀ ਸੀ ਉਹ ਵੋਇਸ ਦੀ ਕੋਈ ਆਵਾਜ਼ ਨੂੰ ਪਹਿਚਾਣਦੇ ਸੀ ਜਾਂ ਫੇਸ ਨੂੰ ਪਹਿਚਾਨਣ ਦੀ ਵਿਸ਼ੇਸ਼ਤਾ ਸੀਗੀ ਆਮ ਤੌਰ 'ਤੇ ਇਹ ਜਿਹੜੇ ਕੰਪਿਊਟਰ ਨੇ ਡਾਕਟਰਾਂ ਨੂੰ ਬਿਮਾਰੀ ਦੀ ਪਹਿਚਾਣ ਦੇ ਵਿੱਚ ਮਦਦ ਕਰਦੇ ਨੈਕਸਟ ਆ ਜਾਂਦਾ ਤੁਹਾਡਾ ਕਿ ਤੁਹਾਨੂੰ ਕਈ ਵਾਰ ਕੁਸ਼ਚਨ ਆ ਜਾਂਦਾ ਸਕਿੰਡ ਕੁਸ਼ਚਨ ਇਹ ਤਾਂ ਜਨਰੇਸ਼ਨ ਆਫ ਕੰਪਿਊਟਰ ਸੀਗਾ ਨਾ ਵੀ ਤੁਹਾਨੂੰ ਕਈ ਵਾਰ ਕੁਸ਼ਚਨ ਆ ਜਾਂਦਾ ਕਿ ਤੁਸੀਂ ਦੱਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਪਿਊਟਰ ਦਾ ਕੀ ਭਵਿੱਖ ਹੋਏਗਾ। ਅੱਜ ਕੱਲ੍ਹ ਜਿਹੜਾ ਹੈ ਆਪਾਂ ਕਹਿੰਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਕੰਪਿਊਟਰ ਇੱਕ ਐਸੀ ਜਿਹੜੀ ਹੈ ਡਾਇਰੈਕਸ਼ਨ ਦੇ ਵੱਲ ਹੈ ਜਿਸ ਦੇ ਸੰਬੰਧ ਦੇ ਵਿੱਚ ਕੋਈ ਵੀ ਭਵਿੱਖਬਾਣੀ ਕਰਨੀ ਔਖੀ ਹੁੰਦੀ ਹੈ। ਇਹ ਮਸ਼ੀਨਾਂ ਬਹੁਤ ਹੀ ਜ਼ਿਆਦਾ ਐਫੀਸ਼ੀਐਂਟ ਤੇਜ਼ ਪ੍ਰੋਸੈਸ ਨਾਲ ਕੰਮ ਕਰਨ ਨਾਲ ਯੋਗ ਹੁੰਦੀਆਂ ਨੇ ਔਰ ਇਹਨਾਂ ਦੀ ਜਿਹੜੀ ਕੋਸਟ ਹੈ ਘੱਟ ਹੁੰਦੀ ਹੈ। ਮਨੁੱਖ ਦੁਆਰਾ ਕੀਤੇ ਜਾਣ ਵਾਲਾ ਕੰਮ ਹੁਣ ਕੀ ਸੀਗਾ ਕਿ ਜਿਹੜੇ ਹਿਊਮਨ ਬੀਇੰਗ ਪਹਿਲਾਂ ਆਪਣੇ ਹੱਥਾਂ ਨਾਲ ਕੰਮ ਕਰਦੇ ਸੀ, ਹੁਣ ਕੀ ਸੀਗਾ ਕਿ ਹਰ ਕੰਮ ਕੰਪਿਊਟਰ ਦੇ ਜ਼ਰੀਏ ਕੀਤਾ ਜਾਣ ਲੱਗ ਗਿਆ। ਅੱਜ ਕੱਲ੍ਹ ਕੰਪਿਊਟਰ ਸਕੂਲਾਂ ਦੇ ਵਿੱਚ, ਹੋਸਪਿਟਲਸ ਦੇ ਵਿੱਚ, ਡਾਕਟਰਸ, ਬੈਂਕ, ਸ਼ਾਪ, ਸਟੇਸ਼ਨ, ਹਰ ਥਾਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਇਸ ਦੀ ਜਿਹੜੀ ਹੈ ਪਰਿਵਰਤਨਸ਼ੀਲ, ਇਹਦੇ ਵਿੱਚ ਇੰਨੇ ਜ਼ਿਆਦਾ ਜਿਹੜੀਆਂ ਨੇ ਚੇਂਜਿਸ ਹੋਣ ਲੱਗ ਗਏ ਕਿ ਆਪਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ 15-20 ਦਿਨਾਂ ਬਾਅਦ ਕਿਹੜੀ ਨਵੀਂ ਟੈਕਨੋਲੋਜੀ ਸਾਡੇ ਜਿਹੜੇ ਹੈਗੇ ਹੈ ਲਾਈਫ ਦੇ ਵਿੱਚ ਆ ਗਈ ਹੈਗੀ ਹੈ। ਇਸ ਦਾ ਜਿਹੜਾ ਮੇਨ ਜਿਹੜਾ ਪਾਰਟ ਸੀਗਾ ਆਰਟੀਫਿਸ਼ਲ ਜਿਹੜੀ ਹੈ ਇੰਟੈਲੀਜੈਂਸੀ, ਜਿਹੜੀ ਕਿ ਵੋਇਸ ਰਿਕੋਗਨਾਈਜੇਸ਼ਨ ਦੇ ਨਾਲ ਰਿਲੇਟਿਡ ਹੈ। ਅੱਜ ਕੱਲ੍ਹ ਜਿਹੜੇ ਆਪਾਂ ਕਹਿੰਦੇ ਹਾਂ ਕਿ ਬਹੁਤ ਸਾਰੀਆਂ ਰੋਬੋਟ ਹੈ ਜਿਹੜੇ ਜਿਵੇਂ ਕਿ ਬਾਹਰਲੀ ਕੰਟਰੀਜ਼ ਦੇ ਵਿੱਚ ਹੈ, ਰੋਬੋਟਸ ਨੇ ਉਹ ਵੀ ਐਸੀਆਂ ਮਸ਼ੀਨਾਂ ਨੇ ਜਿਹੜੇ ਕਿ ਥੋੜੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਦਿੰਦੇ ਨੇ। ਇਹ ਇਹਨਾਂ ਇਸ ਦੇ ਨਾਲ ਆਪਾਂ ਕੀ ਕਹਿ ਸਕਦੇ ਹਾਂ ਕਿ ਆਪਾਂ ਸਾਇੰਟਿਫਿਕ ਰਿਸਰਚ ਤੋਂ ਲੈ ਕੇ ਸ਼ੇਅਰ ਮਾਰਕੀਟ ਤੱਕ ਦਾ ਸਾਰਾ ਕੰਮ ਜਿਹੜਾ ਹੈਗਾ ਕੰਪਿਊਟਰ ਦੇ ਥਰੂ ਕਰ ਸਕਦੇ ਹੈਗੇ ਆ। ਜਿਹੜੇ ਸਾਰੇ ਜਿਹੜੇ ਤੁਹਾਡੇ ਏਰੀਆਜ਼ ਨੇ ਜਿਨ੍ਹਾਂ ਦੇ ਵਿੱਚ ਕੰਪਿਊਟਰ ਦੀ ਵਰਤੋਂ ਆਪਾਂ ਕਰਾਂਗੇ, ਜਾਂ ਰਿਸਰਚ ਵਰਕ ਹੈ ਤੇ ਐਡਵਾਂਸਮੈਂਟ ਵਰਕ ਹੈ, ਉਹ ਸਾਰਾ ਕੀ ਹੈ ਕਿ ਸਪੀਡਲੀ ਤੇ ਐਫੀਸ਼ੀਐਂਟ ਹੋ ਜਾਏਗਾ। ਇਸ ਦੇ ਨਾਲ ਕੰਪਿਊਟਰ ਦੇ ਨਾਲ ਕੰਮ ਕਰਨ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਵਿੱਚ ਵੀ ਆਸਾਨੀ ਹੋਏਗੀ। ਹੁਣ ਤਾਂ ਕੀ ਹੈ ਆਪਾਂ ਕਹਿੰਦੇ ਹਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਹਰ ਕੰਮ ਘਰ ਦਾ ਕੋਈ ਵੀ ਕੰਮ ਹੈਗਾ ਉਸਦੀ ਜ਼ਿੰਮੇਵਾਰੀ ਤੇ ਆਟੋਮੇਸ਼ਨ ਇਹ ਸਾਰਾ ਕੁਛ ਜਿਹੜਾ ਹੈਗਾ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇਹ ਚੱਲ ਹੀ ਰਿਹਾ ਕਿ ਘਰ ਦੇ ਕੰਮ ਨੂੰ ਕਰਨ ਦੇ ਲਈ ਘਰ ਦੀ ਜ਼ਿੰਮੇਵਾਰੀ ਤੇ ਆਟੋਮੇਸ਼ਨ ਸਾਰੀ ਜਿਹੜੀ ਹੈ ਕੰਪਿਊਟਰਾਈਜ਼ ਸਿਸਟਮ ਦੇ ਉੱਤੇ ਡਿਵੈਲਪ ਹੋ ਗਈ ਹੈਗੀ ਹੈ। ਹੌਲੀ ਹੌਲੀ ਜਿਹੜਾ ਹੈ ਇਹ ਆਪਣੇ ਇੰਡੀਆ ਦੇ ਵਿੱਚ ਵੀ ਜਿਹੜਾ ਹੈ ਡਿਵੈਲਪਿੰਗ ਕੰਟਰੀ ਹੈ ਇੰਡੀਆ, ਤਾਂ ਇਹਦੇ ਵਿੱਚ ਵੀ ਆ ਜਾਏਗਾ। ਜਿਵੇਂ ਆਪਾਂ ਨੇ ਮੰਨ ਲਓ ਘਰ ਵਿੱਚ ਪਿਆ ਫਰਿੱਜ ਹੈ, ਤਾਂ ਤੁਹਾਨੂੰ ਮਤਲਬ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਇਸ ਤਰ੍ਹਾਂ ਦੇ ਮਤਲਬ ਫੈਸਿਲਿਟੀਜ਼ ਹੈਗੀਆਂ ਕਿ ਘਰ ਦੇ ਵਿੱਚ ਜਿਸ ਤਰ੍ਹਾਂ ਫਰਿੱਜ ਹੈ ਉਹ ਫਰਿੱਜ ਦੇ ਵਿੱਚ ਕਿੰਨੀਆਂ ਸਬਜ਼ੀਆਂ ਪਈਆਂ, ਕਿੰਨੀਆਂ ਘੱਟ ਨੇ, ਉਹ ਵੀ ਤੁਹਾਨੂੰ ਕੰਪਿਊਟਰਸ ਜਿਹੜੇ ਨੇ ਦੱਸ ਸਕਦੇ ਨੇ। ਜਾਂ ਦਫ਼ਤਰ ਦੇ ਵਿੱਚ ਬੈਠ ਕੇ ਕਿਸੇ ਕੰਮ ਕਰਨ ਵਾਲੀ ਥਾਂ ਦੇ ਉੱਤੇ ਬੈਠ ਕੇ ਆਪਾਂ ਜਿਹੜੀ ਹੈ ਵਾਸ਼ਿੰਗ ਮਸ਼ੀਨ ਹੈ ਉਹਨਾਂ ਦਾ ਕੰਟਰੋਲ ਜਿਹੜਾ ਨੇ ਆਪਣੇ ਹੱਥਾਂ ਦੇ ਵਿੱਚ ਰੱਖ ਸਕਦੇ ਹਾਂ। ਜਿੰਨੀਆਂ ਵੀ ਕਾਰਜ ਹੋਣਗੀਆਂ ਉਹ ਸਾਰੀਆਂ ਆਟੋਮੈਟਿਡ ਹੋਣਗੀਆਂ, ਜਿਵੇਂ ਕਿ ਫੇਸ ਦੀ ਪਹਿਚਾਣ ਦੇ ਨਾਲ ਜਾਂ ਵੋਇਸ ਦੀ ਪਹਿਚਾਣ ਦੇ ਨਾਲ ਖੁੱਲਣਗੀਆਂ, ਚੱਲਣਗੀਆਂ। ਜਿਵੇਂ ਤੁਸੀਂ ਦੇਖਦੇ ਹੋ ਕਿ ਤੁਹਾਡੇ ਜਿਹੜੇ ਫੋਨ ਹੈ, ਜਿਹੜੇ ਸਮਾਰਟਫੋਨ ਚੱਲਦੇ ਆ, ਐਂਡਰਾਇਡ ਫੋਨ ਚੱਲਦੇ ਆ, ਉਹ ਤੁਹਾਡੇ ਜਿਹੜੀਆਂ ਨੇ ਫੇਸ ਐਕਸਪ੍ਰੈਸ਼ਨ ਦੇ ਨਾਲ ਜਾਂ ਜਿਹੜੇ ਨੇ ਹੈਂਡ ਐਕਸਪ੍ਰੈਸ਼ਨ ਦੇ ਨਾਲ ਖੁੱਲਦੇ ਨੇ ਜਾਂ ਬੰਦ ਹੁੰਦੇ ਨੇ। ਉਸੇ ਤਰ੍ਹਾਂ ਜਿਹੜਾ ਹੈ ਜਦੋਂ ਇਹ ਟੈਕਨੀਕ ਹੌਲੀ ਹੌਲੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ ਆ ਜਾਏਗੀ ਜਦੋਂ ਸਾਰਿਆਂ ਦੇ ਉਸਦੇ ਵਿੱਚ ਟੈਕਨੀਕ ਜਿਹੜੀ ਹੈ ਵਾਸਟ ਹੋ ਕੇ ਸਾਡੀ ਲਾਈਫ ਦੇ ਵਿੱਚ, ਤਾਂ ਸਾਡਾ ਜਿਹੜੇ ਹਰ ਕੰਮ ਹੈ ਉਹ ਬਹੁਤ ਜ਼ਿਆਦਾ ਸੌਖੇ ਹੋ ਜਾਣਗੇ ਔਰ ਹਰ ਕੰਮ ਜਿਹੜੇ ਨੇ ਕੀਤੇ ਜਾਣ ਲੱਗ ਜਾਣਗੇ। ਹਾਂਜੀ ਹੈਲੋ, ਹਾਂਜੀ ਹੁਣ ਦੱਸੋ, ਹੁਣ ਬੋਲੋ। ਸਮਝ ਆ ਗਈ ਜੀ। ਇੱਕ ਮਿੰਟ ਮੈਂ ਰਿਕਾਰਡਿੰਗ ਲਗਾ।